वेलकम टू दिस एपिसोड ऑफ द हरप्रीत सिंह शो. थोड़ा मेरे साथ होंगे मंडे टू थर्सडे रात को 10 तो लैके 11 बजे तक, मंडे टू फ्राइडे सवेरे 8 तो लैके 9 बजे तक, और शनिचरवार को दो बारी सांझ पाई जाती है दोपहर में 2 तो लैके 3 बजे तक, और रात 9 तो लैके 10 बजे तक. अज के इस प्रोग्राम में थोड़े नाल सांझ पाउन जा रहे हैं मरहूम दारा सिंह जी की जिंदगी के बारे, क्योंकि हाल ही वो अकाल चलाना कर गए और उन्होंने बहुत ही निघे साथी और मित्र सरदार ज्ञान सिंह कोटली नाल अज असीं गलबात करांगे उन्होंने जीवनी बारे, किस तरह ये उन्होंने एसोसीएटेड होए, उन्होंने जीवन के कोई अहम पल अते नाल नाल जो उन्होंने जीवन के एक उद्देश सी, एक मकसद सी, उस तो तुहानू जानू करावांगे. आओ स्वागत करते हैं सरदार ज्ञान सिंह कोटली का. जी आनू जी, हरप्रीत सिंह जी, सत श्री अकाल जी. थोड़ा धन्यवाद भी तुसीं अपने दर्शकां दे मैनू रू रू कीता. मोस्ट वेलकम. सो कोटली साहब, दारा सिंह जी दे तुसीं बहुत नज़दीक सिंह ते दारा सिंह रुस्तमे हिंद रुस्तमे जहान, उन्होंने एक ऐसी अमिट छाप छड्डी जिहड़ी कि कदी भी पूरी नहीं की जा सकती. सो अज सानू उस इतिहास के पन्नियां नाल जोड़ो जिहड़े कि तुसीं उन्हां नाल जुड़े, अते कुछ मेन उन्हां दे जीवन विचों कोई ऐसियां चीज़ां जिन्हां तों असीं कुछ सीख सकते हैं. हाँ जी, मैं उन्हां दे बारे जी उन्हां दा श्रद्धालु बनिया जी. मैं भी दस दें भी जनरल भोंसले जिहड़े कि INA दे नेता जी सुभाष चंद्र बोस जी दे नाल सी जी, उन्होंने चाहिए भी जोड़े नौजवान मुंडे कुड़ियाँ उन्होंने सीध दी जाए, तो उन्होंने स्कीम बनाई सी एक नैशनल डिसिपलन स्कीम. ओके. तो वह सारे स्कूलों के पंजाब च भी कलकत्ते च भी, तो वो भंगड़ा एक उन्हों का बड़ा कारगर हथियार से खिंचन का बच्चों चंगे पास जिते होर खेडा सी. अच्छा जी. उस वेले मैं कलकत्ते स्कूल की भंगड़ा टीम भी मैं ही तैयार करता सीगा, ते ये बोली पहला ही असी सुनी सी भी ये देश है वीर जवाना दा, ते दारे जाए पलवाना दा, इस देश दा यारो की कहना, ये देश है दुनिया दा कहना. अच्छा जी. ते नाम भी सुनिया सी, ते वो बोली सुनाउणी, कुछ बोलियां मैं आप लिख लैणियां, ते गल ये हुई भी शरदा तो दिल च बन गई सी भी एडा वड्डा बंदा जिहड़ा देखो लोक बोलियां दे विच ना आउंदा जी, भी कित जे आप सामने मिलीए तो वधिया गल है. होया 1970 दे विच कलकत्ते फ्री स्टाइल रैसलिंग वर्ल्ड चैंपियनशिप शुरू हुई जी. तो मैं तो रोज़ाना नवी प्रभात अखबार के नाल, रोज़ाना देश दर्पण के नाल तो पहला भी लिखता ही सी जी. पहला ही मैं उन्होंने भलवाना बारे कलकत्ते दे विच खबरां लिखियां चंगी तरह डट के, कि देखो जिन्हों के बारे इन्ना खूबसूरत लोक बोलियां दे विचों गाना असीं गाउने आ, वह महान हस्ती महान पहलवान इत्थे आ रहे जी. तो जदों उन्होंने वेलकम किया रखिया, तो उन्होंने असी अखबार भी दिते, तो बड़े इस गलों खुश हो भी तुसी दसो बिना पैसे लाए तो इन्ना टाइम हर्ज किया, तो अखबारों से लेख लिखे जड़े जड़े पहले इतने कुश्तियाँ ले आ रहे पहलवान उन्होंने बारे भी साढ़े बारे भी जी. तो नैचुरली फिर जो किसी लिए काम करिए बिना किसी गर्ज तो तुम सत्कार तो मेरा भी करना ही है. राइट. हो गया इस तरह हो जी, उत्थे कुश्तियाँ शुरू हो गई. तो मैं पहला काम तो यह किया कि भी क्योंकि कुश्तियाँ देखनिया, तो मैं अपना प्रेस रिपोर्टर का कार्ड जड़ा ना जी, वो प्रेस फोटोग्राफर चेंज कराया. अच्छा. ताकि आले दुआले हो के घूम के फोटो खिंचा, तो पहली लाइन च बैठा ठीक, फिर मैं फोटो खिंच खिंच के भी वह भी अखबारों छापियाँ. तो इस तरह जी फिर मैनू ये होया भी देखो ये जरा सामने कुश्ती दिखा रहे हैं, ये यकीन नहीं आता भी इदा हो सकता जी, भी अगले नूं बांह तो फड़ के घुमा के मार दौ, थड़ाक दे के डिगदा 200 किलो तो उपर की बॉडी होंगी है, चाहे वह दारा सिंह है तो चाहे दूसरा कोई भलवान है जी, भी इन्हों की कला जी है वह right. अपना घर घर छड के उदों मैं प्रिंसीपल की नौकरी छड के ना टायरों का दुकान कर ली सी ठीक है जी. मैं भी अपनी उन्होंने बननी छोड़ो परे राइट right. तो मेरा कारोबार भी तो कोई है नहीं सगा, उन्होंने पता सगा, तो भी ये अपना काम कुछ छड़ के साडे बारे इंटरव्यू करता रहते जो साडे पहलवान आने आ, तो भी जरूर गुड बंदा है, सैल्फलैस बंदा है जी, बिना गर्ज तो. खैर वो मेरी बड़ी कदर करनी, तो खास तौर पर छोटे भरा रंधावा सो तो मेरे फैन हो गए, जिमें मैं दारा सिंह का फैन बन गया वो मेरा फैन बन गया. ओके. तो इस तरह जी पहलिया कुश्तियाँ तो 2-2.5 महीने बाद खत्म हुई जी, तो मैनू दारा सिंह फिर उत्थे बुलाया मुंबई. हाँ जी. अच्छा जी. भी तुसी आओ, तो उत्थे भी कुश्तियाँ होंदिया ने, जड़ा कुश्ती का मक्का गिणिया जाता उत्थे दा बंबई का स्टेडियम है बल्लभ भाई पटेल स्टेडियम है. अच्छा जी. तो मैं जाना सीगा, तो खैर मेरे नाल वाइफ मेरी सुरिंदर भी गई,
ਅਸੀਂ ਉਦੋਂ ਫਿਰ ਜੋ ਕੁਛ ਵੀ ਹੋਇਆ ਦਾਰਾ ਸਾਹਿਬ ਨੇ ਸਾਨੂੰ ਕਿਹਾ ਵੀ ਧਰਮਿੰਦਰ ਕੋਲ ਚਲੇ ਜਾਓ, ਉੱਥੇ ਸ਼ੂਟਿੰਗ ਹੁੰਦੀ ਹੈ ਜੀ, ਦਾਰਾ ਧਰਮਿੰਦਰ ਨੂੰ ਵੀ ਮਿਲਦੇ ਰਹੇ, ਸ਼ੂਟਿੰਗ ਦੇਖਦੀ ਰਹਿਣਾ, ਅਤੇ ਉੱਥੋਂ ਵੀ ਕੁਸ਼ਤੀਆਂ ਦੇਖ ਕੇ ਫਿਰ ਮੈਂ ਮੁੜ ਕੇ ਆਇਆ ਅਤੇ ਮੈਂ ਸੋਚਿਆ ਵੀ ਇੰਨਾ ਇਹ ਕਮਾਲ ਦਾ ਹੁਨਰ ਹੈ ਸਾਰਿਆਂ ਦਾ ਹੀ, ਬਲਕਿ ਵੀ ਅਗਲੇ ਦੇ ਭੱਜ ਕੇ ਜਾ ਕੇ ਛਾਤੀ ਦੇ ਵਿੱਚ ਲੱਤਾਂ ਮਾਰਦੇ ਆ, ਉਹ ਵੀ ਕੰਧ ਵਾਂਗੂ ਡਿੱਗਦਾ, ਇਹ ਆਪ ਵੀ ਡਿੱਗਦਾ, ਉਹ ਮੁੜ ਕੇ ਵੀ ਖੜ੍ਹੇ ਹੋ ਜਾਂਦੇ ਆ, ਵੀ ਇਹ ਤਾਂ ਹੁਨਰ ਹੀ ਬਹੁਤ ਕਮਾਲ ਦਾ। ਅਤੇ ਮੈਂ ਫਿਰ ਉਹਨਾਂ ਨੂੰ ਕਿਹਾ ਵੀ ਭਾਅ ਜੀ ਮੈਂ ਗੱਲ ਇਹ ਆ ਵੀ ਮੈਂ ਇੱਥੇ ਨੈਸ਼ਨਲ ਸਟੇਡੀਅਮ 'ਚ ਵੀ ਜਾਊਂਗਾ ਅਤੇ ਗਾਮੇ ਬਾਰੇ ਜਾਂ ਕਿੱਕਰਸੋਂ ਬਾਰੇ ਵੀ ਪਤਾ ਕਰੂੰਗਾ ਜੀ, ਪਰ ਉਹ ਉਹਨਾਂ ਦੇ ਬਾਰੇ ਵੀ ਤਾਂ ਤੁਹਾਡੇ ਬਾਰੇ ਮੈਂ ਲਿਖਣਾ ਚਾਹੁੰਦਾ ਹਾਂ। ਅੱਛਾ ਜੀ। ਅਤੇ ਤੁਹਾਡਾ ਹੁਨਰ ਥੋੜ੍ਹਾ ਵੱਖਰਾ ਕਿਉਂਕਿ ਇਹ ਫ੍ਰੀ ਸਟਾਈਲ ਰੈਸਲਿੰਗ ਹੈ। ਅਤੇ ਉਹ ਕਹਿਣ ਲੱਗੇ ਵੀ ਇਹ ਤਾਂ ਬਹੁਤ ਹੀ ਵਧੀਆ ਗੱਲ ਹੈ। ਅਤੇ ਹੋਇਆ ਇਹ ਕਿ ਮੈਂ ਜੀ ਫਿਰ ਬੰਬੇ ਖਾਸ ਤੌਰ 'ਤੇ ਉਹਨਾਂ ਦੀਆਂ ਇੰਟਰਵਿਊ ਕਰਨ ਲਈ, ਦਾਰਾ ਸਿੰਘ ਦੀ ਬਾਇਓਗ੍ਰਾਫੀ ਇੰਗਲਿਸ਼ 'ਚ ਲਿਖਣ ਦੀ ਖਿਆਲ ਸੀਗਾ ਵੀ ਕਿਉਂਕਿ ਪੰਜਾਬੀ 'ਚ ਤਾਂ ਕੋਈ ਗੱਲ ਬਣਦੀ ਨਹੀਂ ਕਿਉਂਕਿ ਇੰਟਰਨੈਸ਼ਨਲ ਰੈਸਲਰ ਹੈ ਜੀ। ਅਤੇ ਮੈਂ ਉਹਨਾਂ ਦੀਆਂ ਇੰਟਰਵਿਊਆਂ ਜਿਹੜੀਆਂ ਉਹ ਪੰਜਾਬੀ 'ਚ ਕੀਤੀਆਂ ਅਤੇ ਉੱਥੇ ਹੀ ਰਹਿੰਦਿਆਂ ਜਦੋਂ ਉਹਨੇ ਸ਼ੂਟਿੰਗ ਨੂੰ ਚਲੇ ਜਾਣਾ ਅਤੇ ਮੈਂ ਬਾਹਰ ਸ਼ੂਟਿੰਗ ਵੀ ਕਰਦੇ ਹੁੰਦੇ ਸੀ, ਉਹ ਆਪਣੀ ਸ਼ੂਟਿੰਗ ਉਹਨਾਂ ਦੀ ਜਾਂ ਤਾਂ ਪਵਾਈ ਲੇਕ ਬੰਬੇ ਇੱਕ ਜਗ੍ਹਾ ਆ ਜੀ, ਬਹੁਤ ਸਾਰੀਆਂ ਸ਼ੂਟਿੰਗ ਜਿੰਨੀਆਂ ਵੀ ਫਿਲਮਾਂ ਦੀਆਂ ਉੱਥੇ ਹੁੰਦੀਆਂ, ਅਤੇ ਜਾਂ ਇੱਕ ਚਾਈਨਾ ਕਰੀਕ ਹੈ ਜਿੱਥੇ ਦਰਿਆ ਜਿਹਾ ਵੀ ਵਗਦਾ ਆ, ਪਹਾੜ ਵੀ ਆ, ਜੰਗਲ ਵੀ ਆ, ਬਹੁਤ ਹੀ ਸ਼ੂਟਿੰਗ ਉੱਥੇ। ਰਾਈਟ, ਸੋ ਇਹਦੇ ਨਾਲ ਤੁਹਾਡੀ ਉਹ ਨੇੜਤਾ ਜਿਹੜੀ ਸੀ ਇਸ ਕਿਤਾਬ ਦੇ ਰਾਹੀਂ ਤੁਸੀਂ ਉਹ ਉਹਨਾਂ ਦੇ ਨੇੜੇ ਹੋ ਗਏ। ਹਾਂਜੀ। ਤਾਂ ਉਹ ਕਿਤਾਬ ਤੁਹਾਡੀ ਕੀ ਪੂਰੀ ਹੋਈ ਅਤੇ ਉਹਦੇ 'ਚ ਕਿਹੜੀ ਚੀਜ਼ਾਂ ਨੂੰ ਤੁਸੀਂ ਕੀਤਾ? ਉਹ ਰਹਿ ਗਈ। ਅੱਛਾ ਜੀ। ਇਸ ਕਰਕੇ ਵੀ ਮੈਂ 2-3 ਵਾਰੀ ਉੱਥੇ ਜਾ ਕੇ ਰਹਿ ਕੇ ਇਹਨਾਂ ਦੀ ਰਿਕਾਰਡਿੰਗ ਕੀਤੀ, ਅਤੇ ਮੈਂ ਚਾਹੁੰਦਾ ਸੀ ਵੀ ਜਿਹੜੇ ਇਹਨਾਂ ਦੇ ਬਾਹਰਲੇ ਕੁਸ਼ਤੀਆਂ ਹੈਗੀਆਂ ਨੇ ਜੀ, ਇੰਡੀਆ ਵਾਲੀਆਂ ਮੈਂ ਸਾਰੀਆਂ ਕਰ ਲਈਆਂ ਸੀਗੀਆਂ ਲਿਖ ਕੇ, ਬਲਕਿ ਮੈਂ ਇਹਨਾਂ ਨੂੰ ਵੀ ਦਿਖਾਤੀ ਇੱਕ ਕਾਪੀ, ਇੱਕ ਜਾਨਕੀ ਦਾਸ ਐਕਟਰ ਨੂੰ ਵੀ ਦੇਤੀ ਸੀਗੀ ਜੀ ਵੀ ਇਹਨੂੰ ਕਰੈਕਸ਼ਨ ਕਰੋ। ਅਤੇ ਉਹ ਬਾਹਰਲੀਆਂ ਇੰਟਰਵਿਊ ਲਈ ਜਦੋਂ ਮੈਂ ਫਿਰ ਬੰਬੇ ਗਿਆ ਅਤੇ ਉਹ ਜਿੰਨੀ ਵਾਰੀ ਵੀ ਗਿਆ, 2-3 ਵਾਰੀ ਮੈਂ ਮੁੜ ਮੁੜ ਕੇ ਆ ਗਿਆ ਵੀ ਦਾਰਾ ਸੋਹਣਾ ਦੀ ਇਹ ਸ਼ੂਟਿੰਗ ਉਹਨਾਂ ਦੀ ਉਦੋਂ ਗੁੱਡੀ ਚੜ੍ਹੀ ਜਿਹੜੀ ਹੋ ਗਈ, ਉਹ ਫਿਰ ਰਹਿ ਗਈ। ਓਕੇ। ਅਤੇ ਰਹਿੰਦਿਆਂ ਰਹਿੰਦਿਆਂ ਹੋਇਆ ਕਿ ਵੀ ਜਦੋਂ 83 ਦੇ ਵਿੱਚ 83 ਦੇ ਵਿੱਚ ਮੈਂ ਵੀ ਲਾਸਟ ਉਹਨਾਂ ਕੋਲ ਗਿਆ ਜੀ 1983 'ਚ, ਅਤੇ ਉਹ ਉਧਰੋਂ ਕੁਸ਼ਤੀ ਤੋਂ ਰਿਟਾਇਰ ਹੋ ਗਏ ਸੀਗੇ ਜੀ, ਤਾਂ ਪਰ ਉਹ ਫਿਲਮਾਂ ਵਾਲਾ ਜ਼ਿਆਦਾ ਸੀ, ਅਤੇ ਮੈਂ ਫਿਰ ਥੋੜ੍ਹਾ ਉਹ ਫਕੀਰਾਂ ਵਾਲਾ ਮੇਰਾ ਵੀ ਚੱਕਰ ਸ਼ੁਰੂ ਹੋ ਗਿਆ, ਕਦੀ ਚੰਡੀਗੜ੍ਹ ਪਬਲਿਕ ਰਿਲੇਸ਼ਨ ਅਫਸਰ ਲੱਗ ਗਿਆ, ਕਦੀ ਸਿੰਗਾਪੁਰ ਐਜੂਕੇਸ਼ਨਿਸਟ ਦੇ ਤੌਰ 'ਤੇ ਜੋਬ ਪੱਕੀ ਮਿਲ ਗਈ ਠੀਕ, ਅਤੇ ਕਿਤੇ ਨਾ ਕਿਤੇ ਫਿਰ ਉਹ ਮੈਂ ਵੀ ਫਿਰ ਬੜਾ ਮੁਸ਼ਕਿਲ, ਉਹ ਮੇਰਾ ਇਨਕੰਪਲੀਟ ਰਹਿ ਗਈ ਗੱਲ। ਰਾਈਟ। ਸੋ ਜਿਹੜਾ ਤੁਹਾਡਾ ਉਹਨਾਂ ਨਾਲ ਨੇੜਤਾ ਹੋਈ ਕਿਤਾਬ ਦੇ ਰਾਹੀਂ ਤੁਸੀਂ ਸਾਂਝ ਪਾਣੀ 'ਚ, ਲੇਕਿਨ ਉਹ ਪੂਰੀ ਮੁਕੰਮਲ ਨਹੀਂ ਹੋਈ ਜਿਸ ਦੇ ਬਾਰੇ ਤੁਸੀਂ ਦੱਸਿਆ, ਬ੍ਰੇਕ ਤੋਂ ਬਾਅਦ ਸਾਨੂੰ ਜ਼ਰੂਰ ਦੱਸੋ ਕਿ ਉਹਨਾਂ ਦੇ ਜੀਵਨ ਦੇ ਵਿੱਚ ਕਿਹੜੀਆਂ ਚੀਜ਼ਾਂ ਸੀ ਜਿਹੜੀਆਂ ਕਿ ਵਾਕਿਆ ਵਿੱਚ ਹੀ ਕਾਬਲੇ ਤਾਰੀਫ ਸੀ, ਉਹਨਾਂ ਦੀ ਨਿਮਰਤਾ ਬਾਰੇ ਬਹੁਤ ਗੱਲਾਂ ਹੁੰਦੀਆਂ ਨੇ, ਉਹਨਾਂ ਦੇ ਜਿਹੜਾ ਸੁਭਾਅ ਸੀ ਬੜਾ ਖੁੱਲ੍ਹਾ ਸੀ, ਇਸ ਬਾਰੇ ਅਸੀਂ ਗੱਲ ਕਰਨੀ ਹੈ ਲੇਕਿਨ ਇਸ ਬ੍ਰੇਕ ਤੋਂ ਬਾਅਦ। ਛੋਟੀ ਜੀ ਬ੍ਰੇਕ ਲੈਂਦੇ ਜੀ, ਦਾਰਾ ਸਿੰਘ ਜੀ ਦੇ ਜੀਵਨ ਦੇ ਸੰਬੰਧੀ ਹੋਰ ਜਾਣਕਾਰੀ ਲਾਂਗੇ ਇਸ ਬ੍ਰੇਕ ਤੋਂ ਬਾਅਦ। ਲਾਈਟਿੰਗ ਦੀ ਦੁਨੀਆ ਵਿੱਚ ਇੱਕੋ ਇੱਕ ਚਮਕਦਾ ਨਾਮ ਸੇਵ ਮੋਰ ਲਾਈਟਿੰਗ ਲਿਮਿਟਡ, ਪਿਛਲੇ 21 ਸਾਲਾਂ ਤੋਂ ਦੁਨੀਆ ਦੇ ਮਸ਼ਹੂਰ ਸਪਲਾਇਰਸ ਦੇ ਉੱਚ ਕੁਆਲਿਟੀ ਦੇ ਬ੍ਰਾਂਡਡ ਪ੍ਰੋਡਕਟਸ ਤੁਸੀਂ ਇੱਥੋਂ ਹੋਲਸੇਲ ਕੀਮਤਾਂ 'ਤੇ ਖਰੀਦ ਸਕਦੇ ਹੋ। ਸ਼ੈਂਡਲੀਅਰਸ, ਕ੍ਰਿਸਟਲਸ, ਪੋਟ ਲਾਈਟਸ, ਗਾਰਡਨ ਲਾਈਟਸ, ਪੈਂਡੈਂਟਸ, ਵੈਨਿਟੀ, ਆਊਟਡੋਰ ਲਾਈਟਿੰਗ ਇੱਕੋ ਛੱਤ ਹੇਠਾਂ ਤੁਸੀਂ ਬਹੁਤ ਹੀ ਵਾਜਿਬ ਕੀਮਤਾਂ 'ਤੇ ਖਰੀਦ ਸਕਦੇ ਹੋ। ਸਪੈਸ਼ਲ ਰੇਟਸ ਫੋਰ ਬਿਲਡਰਸ ਐਂਡ ਕੰਟਰੈਕਟਰਸ। ਅੱਜ ਹੀ ਪਹੁੰਚੋ ਸੇਵ ਮੋਰ ਲਾਈਟਿੰਗ, ਯੂਨਿਟ 137, 12639, 80th ਐਵਨਿਊ, ਸਰੀ। ਉਹ ਨਾਮ ਜਿਹੜਾ ਖੂਬਸੂਰਤੀ ਅਤੇ ਐਲੀਗੈਂਸ ਦਾ ਪ੍ਰਤੀਕ ਹੈ। ਅਸੀਂ ਲੈ ਕੇ ਆਏ ਹਾਂ ਉੱਚ ਕੁਆਲਿਟੀ ਦੇ ਸਟਾਈਲ, ਕਲਰ ਅਤੇ ਟੈਕਸਚਰ ਦਾ ਸੰਮੇਲ। ਬਹੁਤ ਸਾਰੇ ਕਿਸਮਾਂ ਦੇ ਕੈਨੇਡਾ ਵਿੱਚ ਬਣੇ ਹੋਏ ਸੋਫਾਜ਼, ਲਵ ਸੀਟਸ, ਬੈੱਡਸ, ਅਪਹੋਲਸਟਰ ਬੈੱਡਸ, ਚੇਅਰਸ, ਸ਼ੇਜ, ਸੈਕਸ਼ਨਲਸ ਅਤੇ ਐਕਸੈਸਰੀਜ਼, ਕਸਟਮ ਡਿਜ਼ਾਈਨ ਪੀਸਿਸ ਜਾਂ ਸਾਡੀ ਆਪਣੀ ਕਲੈਕਸ਼ਨ ਨਾਲ ਆਪਣੇ ਘਰ ਨੂੰ ਸਜਾਉਣ ਦਾ ਆਨੰਦ ਮਾਣੋ। ਕਾਲ 1-866-842-6824। ਡਾਕਟਰ ਅਲੀ ਕਨਾਨੀ ਆਰਥੋਡੋਂਟਿਕਸ ਦੇ ਸਰਟੀਫਾਈਡ ਸਪੈਸ਼ਲਿਸਟ ਹਨ। ਇਹ ਹਰ ਕਿਸਮ ਦੀਆਂ ਡੈਂਟਲ ਅਤੇ ਫੇਸ਼ੀਅਲ ਇਰੈਗੂਲੈਰਿਟੀਜ਼ ਦੀ ਜਾਂਚ ਕਰਕੇ ਇਲਾਜ ਕਰਦੇ ਹਨ ਅਤੇ ਰੋਕਥਾਮ ਦੇ ਤਰੀਕੇ ਦੱਸਦੇ ਹਨ। ਸਾਫ਼ ਸੁਥਰੇ ਮਾਹੌਲ ਅਤੇ ਲੇਟੈਸਟ ਮਸ਼ੀਨਸ ਦੇ ਨਾਲ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਦੀ ਟ੍ਰੀਟਮੈਂਟ ਕੀਤੀ ਜਾਂਦੀ ਹੈ। ਇਲਾਜ ਕਰਾਓ ਅਤੇ ਏਅਰ ਮਾਈਲਸ ਵੀ ਪਾਓ। ਕ੍ਰੀਏਟਿੰਗ ਬਿਊਟੀਫੁਲ ਸਮਾਈਲਸ, ਗਿਲਫਰਡ ਆਰਥੋਡੋਂਟਿਕ ਸੈਂਟਰ, 604-599-2212 ਜਾਂ ਲੈਂਗਲੀ ਆਰਥੋਡੋਂਟਿਕਸ, 604-533-6696। ਕੀ ਤੁਸੀਂ ਐਕਸੀਡੈਂਟ ਦੇ ਕਾਰਨ ਪਰੇਸ਼ਾਨ ਹੋ? ਕਾਲ ਹਾਸ਼ਮੀ ਲਾਅ ਫਰਮ। ਇਹ ਪਰਸਨਲ ਇੰਜਰੀ ਅਤੇ ICPC ਕੇਸਿਸ ਦੇ ਮਾਹਰ ਹਨ। ਡਾਇਨਾਮਿਕ, ਤਜਰਬੇਕਾਰ ਅਤੇ ਪ੍ਰੋਫੈਸ਼ਨਲ ਲਾਇਰਸ ਦੀ ਟੀਮ ਨੂੰ ਅੱਜ ਹੀ ਫ੍ਰੀ ਕੰਸਲਟੇਸ਼ਨ ਲਈ ਕਾਲ ਕਰੋ 604-599-2900 ਤੇ। ਸਾਨੂੰ ਪਤਾ ਹੈ ਤੁਹਾਡੇ ਉੱਤੇ ਕੀ ਗੁਜ਼ਰ ਰਹੀ ਹੈ, ਅਸੀਂ ਤੁਹਾਡੇ ਨਾਲ ਹਾਂ। The mega international event of Punjabi films and music, the Punjabi International Film Academy Awards,
for the first time in Toronto at Air Canada Centre on Saturday, 4th August 2012. Watch spectacular performances by the leading Punjabi and Bollywood film stars and singers at the biggest ever Punjabi Film Awards. ਘਰ ਇੱਕ ਐਸੀ ਥਾਂ ਹੁੰਦੀ ਹੈ ਜਿੱਥੇ ਹਰ ਕੋਈ ਆਪਣੀ ਨਿੱਜੀ ਜ਼ਿੰਦਗੀ ਦੇ ਸੁਨਹਿਰੀ ਪਲ ਯਾਦ ਰੱਖਦਾ ਹੈ। ਉਹ ਜਗ੍ਹਾ ਜਿੱਥੇ ਉਹ ਰਹਿੰਦਾ ਹੈ ਤੇ ਪਿਆਰ ਭਰਿਆ ਜੀਵਨ ਬਤੀਤ ਕਰਦਾ ਹੈ। ਇਹ ਗੱਲਾਂ ਤਾਂ ਹੀ ਪੂਰੀਆਂ ਹੁੰਦੀਆਂ ਨੇ ਜਦ ਕਿਸੇ ਜਗ੍ਹਾ ਨੂੰ ਸਜੇ ਹੋਏ ਘਰ 'ਚ ਬਦਲਿਆ ਜਾਵੇ। ਨਵੇਂ ਘਰਾਂ ਨੂੰ ਫਰੇਮਿੰਗ ਤੋਂ ਲੈ ਕੇ ਫਿਨਿਸ਼ਿੰਗ ਤੱਕ, ਡਰੇਪਰੀ ਪੇਂਟਿੰਗਸ ਤੋਂ ਲੈ ਕੇ ਡੈਕੋਰੇਸ਼ਨ ਅਸੈਸਰੀਜ਼ ਤੱਕ, ਤੁਸੀਂ ਐਸ ਕੇ ਹੋਮ ਡਿਜ਼ਾਈਨਸ ਦੀਆਂ ਪ੍ਰੋਫੈਸ਼ਨਲ ਸਰਵਿਸਿਜ਼ ਲੈ ਕੇ ਆਪਣੇ ਸੁਪਨਿਆਂ ਦੇ ਘਰ ਨੂੰ ਹਕੀਕਤ 'ਚ ਬਦਲ ਸਕਦੇ ਹੋ। ਕੰਟੈਕਟ ਕਰੋ ਸੰਦੀਪ ਕੌਰ 604-825-9295। ਸੋ ਹਾਲ ਹੀ ਵਿੱਚ ਜੀ ਸਾਨੂੰ ਸਭ ਨੂੰ ਪਤਾ ਕਿ ਦਾਰਾ ਸਿੰਘ ਜੀ ਅਕਾਲ ਚਲਾਣਾ ਕਰ ਗਏ ਨੇ। ਉਸੇ ਸੰਬੰਧ ਵਿੱਚ ਅੱਜ ਗਿਆਨ ਸਿੰਘ ਕੋਟਲੀ ਜੀ ਸਾਨੂੰ ਉਹਨਾਂ ਦੇ ਜੀਵਨ ਦੇ ਉੱਤੇ ਚਾਨਣਾ ਪਾ ਰਹੇ ਨੇ। ਬ੍ਰੇਕ ਤੋਂ ਪਹਿਲਾਂ ਇਹਨਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਇਹ ਉਹਨਾਂ ਦੇ ਨੇੜੇ ਆਏ ਸੀ। ਆਓ ਹੁਣ ਕੁਝ ਜਾਣਕਾਰੀ ਲਈ ਉਹਨਾਂ ਦੇ ਪਰਿਵਾਰ ਬਾਰੇ, ਕਿਸ ਤਰ੍ਹਾਂ ਉਹਨਾਂ ਦੀ ਜਿਹੜੀ ਸੋਚ ਸੀ ਅਤੇ ਖਾਸ ਤੌਰ ਦੇ ਉੱਤੇ ਜਿਹੜਾ ਕਿਹਾ ਜਾਂਦਾ ਕਿ ਉਹਨਾਂ ਦਾ ਬੜਾ ਵਿਸ਼ਾਲ ਹਿਰਦਾ ਸੀ ਅਤੇ ਹਰ ਕਿਸੇ ਨੂੰ ਜੀਆਂ ਨੂੰ ਕਹਿੰਦੇ ਸੀ, ਉਸ ਬਾਰੇ ਆਓ ਕੁਝ ਗੱਲਬਾਤ ਕਰੀਏ ਜੀ ਭਾਈ ਸਾਹਿਬ। ਹਾਂਜੀ, ਅਤੇ ਮੈਂ ਫਿਰ ਇਹ ਵੀ ਦੇਖਿਆ ਵੀ ਚਲੋ ਰੈਸਲਰ ਤਾਂ ਬਹੁਤ ਵਧੀਆ ਸੀਗੇ ਜੀ, ਅਤੇ ਇਨਸਾਨੀਅਤ ਦੇ ਤੌਰ 'ਤੇ ਇੰਨੇ ਧੀਰਜ ਵਾਲੇ, ਇੰਨੇ ਠਰੰਮੇ ਵਾਲੇ, ਇੰਨੇ ਵਿਸ਼ਾਲ ਹਿਰਦੇ ਵਾਲੇ ਜੀ ਵੀ ਮੈਂ ਉਹਨਾਂ ਨੂੰ ਕਦੀ ਗੁੱਸੇ ਹੁੰਦੇ ਨਹੀਂ ਦੇਖਿਆ। ਓਕੇ, ਉਹ 'ਚ ਨਿਆਣੇ ਬੜੇ ਆ ਤੁਹਾਨੂੰ ਦੱਸਿਆ ਸੀਗਾ ਵੀ ਉਹਨਾਂ ਦਾ ਵੱਡਾ ਲੜਕਾ ਜੀ ਜਿਹਨੂੰ ਵਿਨੂ ਬਿੰਦੂ, ਉਹ ਵਰਿੰਦਰ ਸਿੰਘ ਹੈਗਾ ਅਸਲ 'ਚ, ਉਹ ਵਰਿੰਦਰ ਸਿੰਘ ਹੈ, ਛੋਟਾ ਅਮਰੀਕ ਸਿੰਘ ਹੈ। ਅੱਛਾ ਜੀ। ਅਤੇ ਉਹਨਾਂ ਨੂੰ ਵੀ ਜੀ ਉਹ ਫੜ ਕੇ ਲਿਆਉਣਾ ਵੀ ਬੈਠੋ ਇੱਥੋਂ ਪੜ੍ਹੋ, ਪਰ ਗੁੱਸੇ ਕਾਸੇ ਨਹੀਂ ਸੁਣਦੇ ਜੀ, ਹਾਲਾਂਕਿ ਉਹਨਾਂ ਦੀ ਮਾਤਾ ਜੀ ਸੁਰਜੀਤ ਕੌਰ ਦੇ ਗੁੱਸੇ ਹੋ ਜਾਂਦੇ ਸੀਗੇ ਜੀ। ਅਤੇ ਇਸੇ ਤਰ੍ਹਾਂ ਫਿਰ ਮੈਂ ਦਾਰਾ ਸਿੰਘ ਉਹਨਾਂ ਨੂੰ ਕਿਹਾ ਵੀ ਮੈਂ ਕਿਹਾ ਜੀ ਵੀ ਦੇਖੋ ਇੱਥੇ ਤਾਂ ਤੁਹਾਡੇ ਬਾਰੇ ਕਾਫੀ ਕੁਛ ਕਰ ਲਿਆ, ਵੀ ਮੇਰੀ ਇੱਛਾ ਵੀ ਮੈਂ ਤੁਹਾਡਾ ਪਿੰਡ ਵੀ ਦੇਖਾਂ। ਉਹਨਾਂ ਮੈਨੂੰ ਐਡਰੈਸ ਦਿੱਤਾ, ਸਭ ਕੁਝ ਦੇ ਦਿੱਤਾ, ਅਤੇ ਮੈਂ ਧਰਮ ਚੌਕ ਉਹਨਾਂ ਦੇ ਪਿੰਡ ਵੀ ਪਹੁੰਚ ਗਿਆ। ਓਕੇ, ਉੱਥੇ ਉਹਨਾਂ ਦੀ ਮਾਤਾ ਜੀ ਦੀ ਫੋਟੋਆਂ ਖਿੱਚੀਆਂ, ਦੋ ਤਿੰਨ ਦਿਨ ਰਿਹਾ, ਸੂਰਤਾ ਸਿੰਘ ਪਿਤਾ ਜੀ ਅਤੇ ਮਾਤਾ ਜੀ ਬਲਵੰਤ ਕੌਰ, ਅਤੇ ਉਹ ਚਾਟੀ ਨੂੰ ਦੁੱਧ ਰਿੜਕਦਿਆਂ ਦੀ ਸਾਰਾ ਕੁਛ ਕੀਤਾ ਜੀ। ਅਤੇ ਫਿਰ ਮੈਂ ਦੇਖਿਆ ਜੀ ਘਰ ਦੇ ਵਿੱਚ ਹੀ ਇਹੋ ਜਿਹਾ ਮਾਹੌਲ ਸੀਗਾ ਵੀ ਜਿਹਨੂੰ ਇੰਨੀ ਵੀ ਕਦੀ ਝੂਠ ਨਹੀਂ ਬੋਲਣਾ, ਕੋਈ ਹੇਰਾਫੇਰੀ ਨਹੀਂ ਕਰਨੀ, ਗੁੱਸੇ ਨਹੀਂ ਹੋਣਾ, ਗਾਲ ਗਲੋਚ ਨਹੀਂ ਕਰਨੀ, ਵੀ ਇਹ ਸਾਰੀ ਜਿਹੜੀ ਟ੍ਰੇਨਿੰਗ ਹੈ ਇਹ ਮਾਂ ਬਾਪ ਨੇ ਦਿੱਤੀ ਆ ਜੀ, ਦਿੰਦੇ ਤਾਂ ਹਰ ਮਾਂ ਬਾਪ ਹੈ ਬਿਲਕੁਲ। ਅਤੇ ਇੱਥੇ ਮੈਂ ਉੱਥੇ ਵੀ ਉਹਨਾਂ ਦੇ ਜਾ ਕੇ ਆਇਆ ਦੋ ਵਾਰੀ। ਸੋ ਪਰਿਵਾਰ ਵਿੱਚ ਜਾ ਕੇ ਤੁਸੀਂ ਦੇਖਿਆ ਕਿੰਨੇ ਉਹ ਮਲਾਪੜੇ ਹੈਗੇ ਨੇ, ਪਰ ਕੀ ਦਾਰਾ ਸਿੰਘ ਜੀ ਕਦੀ ਇਹ ਵੀ ਕਹਿੰਦੇ ਹੁੰਦੇ ਸੀ ਕਿ ਜੀ ਮੇਰੇ ਤੋਂ ਵੱਡਾ ਕੋਈ ਭਲਵਾਨ ਹੈਗਾ ਜਾਂ ਮੈਂ ਹੀ ਸਭ ਤੋਂ ਜ਼ਿਆਦਾ ਵੱਡਾ ਹੈਗਾ? ਹਾਂਜੀ, ਉਹ ਨਹੀਂ, ਮੈਨੂੰ ਜਦੋਂ ਮੈਂ ਧਰਮ ਚੱਕ ਗਿਆ ਜੀ ਤਾਂ ਮੈਨੂੰ ਕਹਿਣ ਲੱਗੇ ਵੀ ਹੁਣ ਆਏ ਤਾਂ ਤੁਸੀਂ ਮਤਲਬ ਇੱਥੋਂ ਜਾਣਾ ਤਾਂ ਹੈਗਾ ਹੀ ਆ, ਤੁਸੀਂ ਟਾਈਗਰ ਜਗਿੰਦਰ ਸਿੰਘ ਨੂੰ ਜ਼ਰੂਰ ਮਿਲ ਕੇ ਆਇਓ। ਅੱਛਾ ਜੀ। ਵੀ ਉਹ ਤਾਂ ਮੇਰੇ ਤੋਂ ਵੀ ਵੱਡਾ, ਕਿਉਂਕਿ ਉਹਨਾਂ ਦੀ ਬੋਡੀ ਜਿਹੜੀ ਹੈ ਦੁਬੀ ਵੱਡੀ ਆ, ਇਹ ਤਾਂ ਸੋਹਣੇ ਬਹੁਤ ਸੀ ਨਾ, 6'2" ਇਹਨਾਂ ਦਾ ਕੱਦ ਸੀਗਾ ਤਾਂ ਦੇਖਣ ਨੂੰ ਉਹੀ ਬਹੁਤ ਲੱਗਦੇ ਜੀ। ਉਹਨਾਂ ਦੇ ਪਿੰਡ ਵੀ ਮੈਂ ਗਿਆ, ਉਹਨਾਂ ਨੇ ਵੀ ਦੱਸਿਆ ਵੀ ਦਾਰਾ ਸਿੰਘ ਬਹੁਤ ਵੱਡਾ ਭਲਵਾਨ ਹੈ, ਵੈਸੇ ਤਾਂ ਰੁਸਤ ਮਿਹਨਤ ਮੈਂ ਵੀ ਹਾਂ ਜੀ, ਪਰ ਮੈਂ ਤਾਂ ਦੇਖਣ ਹੀ ਭਲਵਾਨ ਲੱਗਦਾ, ਮੋਟਾ ਤਾਜ਼ਾ ਹੈਗਾ, ਬਹੁਤ ਤਕੜੇ ਸੀਗੇ ਉਹ, ਬੜਾ ਮਨ ਖੁਸ਼ ਹੋਇਆ। ਅਤੇ ਉਹਨਾਂ ਨੇ ਵੀ ਮੰਨਿਆ ਵੀ ਜੋ ਕਲਾ ਦਾਰਾ ਸਿੰਘ ਦੇ ਵਿੱਚ ਹੈ ਨਾ ਉਹ ਸਾਡੇ 'ਚ ਨੇ। ਸੋ ਕੀ ਇਹ ਜਿਹੜੀ ਕਲਾ ਸੀ ਅਤੇ ਕੀ ਉਹਦਾ ਇਹਨਾਂ ਨੂੰ ਕੋਈ ਨਸ਼ਾ ਨਜ਼ਰ ਆਉਂਦਾ ਸੀ ਉਹਨਾਂ ਦੇ ਨਾਲ ਜਦੋਂ ਤੁਸੀਂ ਵਿਚਰਦੇ ਸੀ, ਕਿ ਕੀ ਉਹਨਾਂ ਨੂੰ ਕੋਈ ਕਿਸੇ ਚੀਜ਼ ਦਾ ਅਹੰਕਾਰ ਹੈਗਾ ਸੀ ਜਾਂ ਫਿਰ ਵੀ ਨਿਮਾਣੇ ਹੀ ਆਪਣੇ ਆਪ ਨੂੰ ਦਰਸਾਉਂਦੇ ਸੀ? ਉਹਦਾ ਹਰਪ੍ਰੀਤ ਸਿੰਘ ਜੀ ਜਦੋਂ ਇੱਦਾਂ ਤੁਰੇ ਫਿਰਦੇ ਸੀ ਜਾਂ ਬੈਠੇ ਹੁੰਦੇ ਸੀ ਤਾਂ ਕੋਈ ਲੱਗਦਾ ਹੀ ਨਹੀਂ ਸੀ ਵੀ ਭਲਵਾਨ ਹੈ ਜਾਂ ਐਕਟਰ ਹੈ ਜਾਂ ਡਾਇਰੈਕਟਰ ਹੈ, ਹਾਲਾਂਕਿ ਫਿਲਮ ਦੀ ਐਕਟਿੰਗ ਦੀ ਉਹ ਐਡੀਟਿੰਗ ਵੀ ਆਪ ਹੀ ਕਰਦੇ ਰਹੇ, ਮੈਂ ਜਾਂਦਾ ਰਿਹਾ ਨਾਲ ਹੀ। ਅੱਛਾ ਅੱਛਾ, ਇੱਦਾਂ ਦੀ ਕੋਈ ਗੱਲ ਨਹੀਂ ਗੀ ਜੀ, ਅਤੇ ਬਸ ਬਿਲਕੁਲ ਆਰਡੀਨਰੀ। ਬਾਕੀ ਇੱਕ ਮੈਂ ਤੁਹਾਨੂੰ ਇਹ ਵੀ ਦੱਸਦੇ ਹਾਂ ਵੀ ਜਿਹੜੀਆਂ ਗੱਲਾਂ ਚੱਲੀਆਂ ਵੀ ਉਹ ਦਰਜਨ ਮੁਰਗੇ ਖਾਂਦੇ ਸੀ, ਦੋ ਦਰਜਨ ਆਂਡਿਆਂ ਦਾ ਉਹ ਕਰਦੇ ਸੀ, ਇੱਦਾਂ ਦੀ ਕੋਈ ਗੱਲ ਨਹੀਂ ਗੀ, ਬਿਲਕੁਲ ਸਧਾਰਨ ਤਕੜੇ ਬੰਦੇ ਵਾਲਾ ਖਾਣਾ ਖਾਂਦੇ ਸੀ। ਓਕੇ, ਜਦੋਂ ਉਹਨਾਂ ਨੂੰ ਤੁਸੀਂ ਮਿਲਦੇ ਹੋ ਉਹ ਗੱਲ ਇਹੀ ਕਹਿੰਦੇ ਸੀ ਜਿਹੜੀ ਆ ਮੈਂ ਕਹਿ ਰਿਹਾ, ਠੀਕ ਵੀ ਇਹ ਜਿਹੜੇ ਪ੍ਰਮੋਟਰ ਹੈ ਉਹ ਗੱਲ ਬਣਾ ਲੈਂਦੇ ਆ। ਰਾਈਟ, ਅਤੇ ਇੱਥੇ ਮੈਂ ਇਹ ਵੀ ਦੱਸਦੇ ਹਾਂ ਵੀ ਲੂਥੇਸ ਦੇ ਬਾਰੇ, ਕਿਉਂਕਿ ਅੱਜ ਕੱਲ੍ਹ ਮੈਂ ਇੱਕ ਲੇਖ ਲਿਖ ਰਿਹਾ ਉਹਨਾਂ ਬਾਰੇ ਜੀ। ਲੂਥੇਸ ਜਿਹੜਾ ਉਹ 6 ਵਾਰੀ ਅਮਰੀਕਾ ਦਾ ਵਰਲਡ ਚੈਂਪੀਅਨ ਹੋਇਆ। ਅੱਛਾ ਜੀ। ਉਹ ਇੱਕੋ ਇੱਕ ਇਤਿਹਾਸਿਕ ਭਲਵਾਨ ਹੈ ਜੀ। ਦਾਰਾ ਸਿੰਘ ਦੀ ਉਹਨਾਂ ਦੇ ਨਾਲ ਕੁਸ਼ਤੀ ਹੋਈ ਐਲਬਰਟ ਹਾਲ ਲੰਡਨ ਦੇ ਵਿੱਚ 1957 ਦੇ ਵਿੱਚ। ਅੱਛਾ ਜੀ। ਉੱਥੇ ਦਾਰਾ ਸਿੰਘ ਉਹਨਾਂ ਦੇ ਬਰਾਬਰ ਰਹਿ ਗਏ ਤਾਂ ਦੁਨੀਆ 'ਚ ਇੰਨੀ ਤਰਥੱਲ ਮੱਚ ਗਈ ਸੀਗੀ ਵੀ ਜਿਵੇਂ ਕਿਤੇ ਦਾਰਾ ਸਿੰਘ ਨੇ ਲੂਥਰੇ ਨੂੰ ਹਰਾ ਹੀ ਦਿੱਤਾ। ਠੀਕ ਹੈ। ਮੁੜ ਕੇ ਉਹਨਾਂ ਦੀ ਕੁਸ਼ਤੀ ਦਾਰਾ ਸਿੰਘ ਦੀ ਹੋਈ ਹੈ 29 May 1968 ਨੂੰ। ਅੱਛਾ ਜੀ। ਉਦੋਂ ਦਾਰਾ ਸਿੰਘ ਨੇ ਜਿਹੜਾ 6 ਵਾਰ ਅਮਰੀਕਾ ਦਾ ਇੱਕ ਯੂਨੀਕ ਰੈਸਲਰ ਹੈ ਜੀ, ਉਹਨੂੰ ਹਰਾਇਆ। ਅੱਛਾ ਜੀ। ਉਦੋਂ ਬੜੀ ਰਿਪੋਰਟਿੰਗ ਹੋਈ ਅਤੇ ਉਦੋਂ ਤੋਂ ਵਰਲਡ ਚੈਂਪੀਅਨ ਅਸੀਂ, ਜਿਵੇਂ ਮੈਂ ਆਪਣੀ ਕਵਿਤਾ 'ਚ ਵੀ ਲਿਖਿਆ, ਰੁਸਤ ਮੇ ਜ਼ਮਾਨ ਦਾਰਾ ਸਿੰਘ। ਰਾਈਟ।
ਅਤੇ ਉਹਦੀ ਜਿਹੜੀ ਕਲਾ ਆ ਉਹ ਤੁਸੀਂ ਕਵਿਤਾ 'ਚ ਦੇਖੋਗੇ, ਉਸਦੇ ਕਮਾਲ ਅੰਦਰ ਹੈ ਜੀ, ਤਾਕਤ ਦੀ ਹੈ ਹਕੀਕਤ, ਹੁਨਰ ਦਾ ਹੈ ਨਜ਼ਾਰਾ। ਵਾਹ, ਇਹਦੇ ਬਾਰੇ ਜ਼ਰੂਰ ਸੁਣਾਂਗੇ ਜੀ ਕਵਿਤਾ। ਲੇਕਿਨ ਇਹ ਜਿਹੜਾ ਉਹਨਾਂ ਦੇ ਵਿੱਚ ਤੁਸੀਂ ਕਿਹਾ ਕਿ ਬੜੀ ਹੀ ਹਲੀਮੀ ਸੀ, ਪਿਆਰ ਵਾਲੇ ਸਨ, ਹਰ ਕਿਸੇ ਦੀ ਮਦਦ ਬੜੀ ਕਰਦੇ ਸਨ, ਇਹਦੇ ਬਾਰੇ ਦੱਸੋ। ਕਿਉਂਕਿ ਅਸੀਂ ਆਮ ਤੌਰ 'ਤੇ ਸੁਣਦੇ ਹਾਂ ਕਿ ਕੋਈ ਵੀ ਜਿਹੜਾ ਕੋਈ ਇਹਨਾਂ ਕੋਲ ਜਾਂਦਾ ਸੀ ਉਹਦੀ ਮਦਦ ਜ਼ਰੂਰ ਕਰਦੇ ਸੀ। ਮਦਦ ਦੀ ਦੋ ਗੱਲਾਂ ਤਾਂ ਮੈਂ ਇੱਕ ਤਾਂ ਨਿੱਜੀ ਦੱਸ ਦਿੰਦਾ, ਇੱਕ ਦੱਸ ਦਿੰਦਾ ਜੀ। ਜਦੋਂ ਲੂਥੇਸ ਨੂੰ ਇਹਨਾਂ ਨੇ ਹਰਾਇਆ ਜੀ, ਵਰਲਡ ਚੈਂਪੀਅਨ, ਇਹਨਾਂ ਨੇ ਐਲਾਨ ਕੀਤਾ ਸੀ ਕਿ ਹੁਣ 2 ਸਾਲ ਵੀ ਮੇਰੀ ਵੀ ਉਮਰ ਹੋ ਗਈ ਹੈ, ਹੁਣ ਮੈਂ 2 ਸਾਲ ਤੱਕ ਜਿਹੜੇ ਚੈਂਪੀਅਨਸ਼ਿਪ ਹੈ ਨਾ ਇਹਨੂੰ ਡਿਫੈਂਡ ਕਰਾਂਗਾ। ਅੱਛਾ ਜੀ। ਉਦੋਂ ਬਾਅਦ ਮੈਂ ਰਿਟਾਇਰ ਹੋ ਜਾਣਾ ਜੀ, ਪਰ ਰਿਟਾਇਰ ਨਹੀਂ ਹੋਏ। ਉਹਦਾ ਕਾਰਨ ਮੈਂ ਇਹਨਾਂ ਨੂੰ ਪੁੱਛਿਆ ਵੀ ਤੁਸੀਂ ਭਾਅ ਜੀ ਰਿਟਾਇਰ ਕਿਉਂ ਨਹੀਂ ਹੋਏ, ਉਹ ਕਹਿੰਦੇ ਜੀ ਮੈਨੂੰ ਹੋਣ ਨਹੀਂ ਦਿੰਦੇ। ਅਤੇ ਜਿੰਨੇ ਵੀ ਭਲਵਾਨ ਕਲਕੱਤੇ ਆਉਂਦੇ ਸੀ ਮੇਰੇ ਤਾਂ ਬਹੁਤ ਦੋਸਤ ਬਣ ਗਏ, ਉਹ ਮੇਰੇ ਫੈਨ ਬਣ ਗਏ। ਉਹ ਮੈਨੂੰ ਕਈ ਵਾਰੀ ਸਾਰੇ ਭਲਵਾਨ ਨੇ ਕਹਿਣਾ, ਟਾਈਗਰ ਵਾਲੀ ਹੈ, ਚਾਹੇ ਬਸੰਤ ਸਿੰਘ ਹੈ, ਚਾਹੇ ਮੇਹਰਦੀਨ ਹੈ, ਚਾਹੇ ਮਹਿੰਦਰ ਸਿੰਘ ਹੈ, ਉਹ ਮੇਰੇ ਫੈਨ ਜਾਂ ਦੋਸਤ ਹੀ ਬਣ ਗਏ। ਉਹਨੂੰ ਕਹਿਣਾ ਦੇਖੋ ਇਹ ਕਿੱਡਾ ਧਰਮਾਤਮਾ ਬੰਦਾ ਆ, ਇਹਦੀ ਹੁਣ ਉਮਰ ਹੈ ਆ ਕੁੱਟ ਖਾਣ ਦੀ, ਤੁਹਾਨੂੰ ਪਤਾ ਵੀ ਇਹ ਕੀ ਕਰਦਾ ਹੈ। ਮੈਂ ਕਿਹਾ ਕੀ ਕਰਦਾ, ਇਹ ਸਿਰਫ ਸਾਡੀ ਖਾਤਰ ਕੁਸ਼ਤੀ ਲੜ ਰਿਹਾ, ਇਹਦੇ ਕੋਲ ਬਹੁਤ ਪੈਸੇ ਨੂੰ ਲੋੜ ਨਹੀਂ ਆ ਹੱਡ ਪੈਰ ਬਣਾਉਣ ਦੀ, ਕਿਉਂਕਿ ਵੀ ਟਿਕਟ ਵਿਕਰੀ ਹੋਣ ਲੈਣ ਸਾਡਾ ਗੁਜ਼ਾਰਾ ਚੱਲੀ ਜਾਏ, ਇਹ ਸਾਡੇ ਬੱਚੇ ਪਾਲਣ ਦੀ ਖਾਤਰ ਇਹ ਕੁੱਟ ਖਾਂਦਾ ਆ। ਠੀਕ ਹੈ। ਅੱਛਾ, ਇੱਕ ਉਦਾਹਰਣ ਤਾਂ ਇਹ ਹੋਈ, ਇਹ ਲਿਖਿਆ ਮੈਂ ਆਲਰੇਡੀ, ਮੇਰਾ ਛਪਿਆ ਹੈ ਜੀ। ਦੂਸਰੀ ਗੱਲ, ਮੈਨੂੰ ਰੰਧਾਵਾ ਜੀ ਵੀ ਕਹਿਣ ਲੱਗਿਆ ਕਿ ਭਾਅ ਜੀ ਕਹਿੰਦੇ ਆ ਕਿ ਯਾਰ ਤੇਰੇ ਬੜੇ ਸ਼ਰਧਾਲੂ ਹੋਏ ਆ। ਮੈਂ ਕਿਹਾ ਕੀ ਹੋਇਆ ਸਰਦਾਰਾ ਸਿੰਘ ਰੰਧਾਵਾ? ਕਹਿੰਦਾ ਅੱਗੇ ਉਹ ਕਹਿੰਦੇ ਵੀ ਕੋਟਲੀ ਨੂੰ ਕਿਹਾ ਆਪਣੀਆਂ ਕੁਸ਼ਤੀਆਂ ਕਰਾ ਲਵੇ, ਚਾਰ ਪੈਸੇ ਕਮਾ ਲਵੇ, ਵੀ ਅਕਸਰ ਤਾਂ ਮਾਸਟਰੀ ਲਾਈਨ ਦਾ ਬੰਦਾ ਹੀ ਹੈ ਜੀ, ਪੱਤਰਕਾਰੀ ਹੈ, ਪੱਤਰਕਾਰੀ ਤਾਂ ਮਾਸਟਰੀ ਤਾਂ ਘਰ ਭੁੱਖ ਤਮਾਸ਼ਾ ਦੇਖਣ ਵਾਲੀ ਆ ਜੀ। ਅਤੇ ਮੈਂ ਕਿਹਾ ਵੀ ਫਿਰ ਮੈਂ ਪੈਸੇ ਕਿੱਥੇ ਲਊਂਗਾ, 50,000 ਤਾਂ ਸਿੱਧਾ ਹੀ ਲੱਗਦਾ, ਭਲਵਾਨਾਂ ਨੂੰ ਦੇਣਾ ਪੈਂਦਾ, ਬਾਕੀ ਤੂੰ ਦੂਸਰੇ ਕਿੰਨਾ ਹੈਗਾ ਆ? ਕਹਿੰਦਾ ਵੀ ਉਹ ਭਾਅ ਜੀ ਕਹਿੰਦੇ ਮੈਂ ਐਡਜਸਟਮੈਂਟ ਕਰ ਲਊਂਗਾ ਜੋ ਵੀ ਆ। ਅੱਛਾ ਜੀ। ਮਤਲਬ ਜੀ ਮੈਂ ਬਰਨਪੁਰ ਦੇ ਵਿੱਚ ਤਾਂ ਬਰਦਵਾਨ ਦੇ ਵਿੱਚ 2 ਸ਼ੋਅ ਕਰਵਾਏ, ਰਾਈਟ, ਸਿਰਫ ਇਸ ਕਰਕੇ ਵੀ ਦਾਰਾ ਸਿੰਘ ਨੇ ਮੇਰੀ ਮਦਦ ਕਰਨੀ ਸੀਗੀ। ਬਹੁਤ ਖੂਬ। ਸੋ ਅਖੀਰ ਦੇ ਵਿੱਚ ਜਿੱਥੇ ਤੁਸੀਂ ਇਹਨਾਂ ਦੇ ਜੀਵਨ ਦੇ ਬਾਰੇ ਦੱਸਿਆ ਹੈਗਾ, ਇਹ ਜਿਹੜੀ ਕਵਿਤਾ ਤੁਸੀਂ ਲਿਖੀ ਉਹ ਜ਼ਰੂਰ ਚਾਹਾਂਗੇ ਕਿ ਤੁਸੀਂ ਸਾਡੇ ਦਰਸ਼ਕਾਂ ਨਾਲ ਉਸਦੀ ਸਾਂਝ ਪਾ ਲਓ, ਫਟਾਫਟ ਸਾਨੂੰ ਕਵਿਤਾ ਦੇ ਕੁਛ ਜਿਹੜੀ ਹੈਗੀ ਉਹ ਜ਼ਰੂਰ ਸੁਣਾ ਦਿਓ। ਲਓ ਜੀ ਜੀ। ਸੋ ਇਹ ਕਵਿਤਾ, ਮੈਂ ਪੰਜਾਬ ਸਪੋਰਟਸ ਕਲੱਬ ਦਾ ਕੈਪਟਨ ਸੀਗਾ ਹਾਕੀ ਦਾ, ਸਮਾਂ ਥੋੜ੍ਹਾ ਜਿਹਾ ਘੱਟ ਜੀ, ਸਿਰਫ ਕਵਿਤਾ 'ਤੇ ਹੀ ਫੋਕਸ ਕਰਾਂਗੇ ਜੀ। ਜੀ, ਇਹ ਕਵਿਤਾ ਜਿਹੜੀ ਆ ਸਨਮਾਨ ਵਜੋਂ ਦਾਰਾ ਸਿੰਘ ਨੂੰ ਲਿਖ ਕੇ ਪੇਸ਼ ਕੀਤੀ ਗਈ ਸੀ ਲਾਈਟ ਹਾਊਸ ਸਿਨੇਮਾ ਕਲਕੱਤੇ ਦੇ ਵਿੱਚ 4 April 1976 ਨੂੰ ਜੀ। ਸੋ ਇਹਦੇ ਵਿੱਚ ਉਹਨਾਂ ਦਾ ਸਾਰਾ ਕੁਛ ਤਕਰੀਬਨ ਬਿਆਨ ਹੈ। ਇੱਕ ਇੱਕ ਜ਼ਬਾਨ ਉੱਤੇ ਇਹ ਗੂੰਜਦਾ ਹੈ ਨਾਰਾ, ਧੰਨ ਧੰਨ ਮਹਾਨ ਭਾਰਤ, ਧੰਨ ਧੰਨ ਜਵਾਨ ਦਾਰਾ ਜੀ। ਕੁਸ਼ਤੀ ਕਲਾ ਦੀ ਜਿਸਨੇ ਕੀਤੀ ਮਿਸਾਲ ਰੌਸ਼ਨ, ਉਹ ਨੂਰ ਹਿੰਦ ਦਾ ਹੈ ਪੰਜਾਬ ਦਾ ਦੁਲਾਰਾ, ਉਹ ਪਹਿਲਵਾਨ ਸਾਡਾ ਰੁਸਤਮ ਜ਼ਮਾਨ ਸਾਡਾ, ਉਹ ਆਨ ਸ਼ਾਨ ਸਾਡੀ ਮਹਿਬੂਬ ਹੈ ਪਿਆਰਾ। ਬਹੁਤ ਖੂਬ ਜੀ। ਹਾਂਜੀ ਜੀ। ਗੁੰਦਿਆ ਸਰੀਰ ਉਸਦਾ ਸੁੰਦਰ ਸਰੂਪ ਝਾਕੀ, ਜੋਬਨ ਨੇ ਆਪ ਲੱਗਦਾ ਘੜਿਆ ਹੈ ਰੂਪ ਸਾਰਾ ਜੀ। ਸ਼ੋਭਾ ਜਹਾਨ ਉਸਦੀ ਜੀ, ਉੱਚੀ ਹੈ ਸ਼ਾਨ ਉਸਦੀ, ਭਾਰਤ ਦੀ ਸ਼ਾਨ ਦਾ ਹੈ ਉਹ ਚਮਕਦਾ ਸਿਤਾਰਾ, ਸ਼ਕਤੀ ਦੀ ਸਿਰਜਣਾ ਹੈ, ਜੁੱਸਾ ਫੌਲਾਦ ਉਸਦਾ, ਮਿਹਨਤ ਨੇ ਸਾਜਿਆ ਹੈ ਜੋਬਨ ਦਾ ਇਹ ਮੁਨਾਰਾ। ਬਹੁਤ ਖੂਬ ਜੀ। ਮਿਹਨਤ ਨੇ ਸਾਜਿਆ ਹੈ ਜੋਬਨ ਦਾ ਇਹ ਮੁਨਾਰਾ, ਉਹ ਕਲਪਨਾ ਦੀ ਸੂਰਤ, ਉਹ ਜੋਬ ਨਾਂ ਦਾ ਸੁਪਨਾ, ਤਕਦੀਰ ਦਾ ਉਹ ਰਹਿਬਰ, ਤਦਵੀਰ ਦਾ ਹੁਲਾਰਾ, ਕਾਮਯਾਬੀਆਂ ਦਾ ਲੱਗਦਾ ਵਰਦਾਨ, ਜਿਸ ਦੇ ਮੱਥੇ ਪ੍ਰਵੀਨਤਾ ਦਾ ਰਚਿਆ ਉਹ ਰੂਪ ਹੈ ਨਿਆਰਾ, ਜੋਬਨ ਨੂੰ ਜੋ ਜੰਗਾਵੇ, ਹਿੰਮਤ ਨੂੰ ਜੋ ਵੰਗਾਰੇ, ਊਸ਼ਾ ਦੀ ਉਹ ਹੈ ਲਾਲੀ ਪਰਵਤ ਦਾ ਇਸ਼ਾਰਾ। ਬਹੁਤ ਖੂਬ ਜੀ, ਬਹੁਤ ਬਹੁਤ ਧੰਨਵਾਦ ਗਿਆਨ ਸਿੰਘ ਕੋਟਲੀ ਜੀ ਕਿ ਤੁਸੀਂ ਜਿਹੜੀ ਉਹਨਾਂ ਦੇ ਲਈ ਇਹ ਕਵਿਤਾ ਲਿਖੀ ਅਤੇ ਆਸ ਕਰਦੇ ਹੈਗੇ ਹਾਂ ਕਿ ਉਹਨਾਂ ਦਾ ਜਿਹੜਾ ਅਮਿਟ ਛਾਪ ਉਹਨਾਂ ਨੇ ਛੱਡੀ ਹੈ ਇਸੇ ਤਰੀਕੇ ਨਾਲ ਚੱਲਦੀ ਰਹੇਗੀ। ਧੰਨਵਾਦ ਤੁਹਾਡਾ।